ਰਾਏ ਭੋਏ ਦੀ ਉਹ ਪਵਿੱਤਰ ਜਗ੍ਹਾ ਜਿੱਥੇ 15ਵੀਂ ਸਦੀ ਵਿੱਚ ਪਹਿਲੇ ਸਿੱਖ ਭਾਈ ਮਰਦਾਨਾ ਜੀ, ਜੋ ਗੁਰੂ ਕੇ ਅਜ਼ੀਜ਼ ਰਬਾਬੀ ਸਨ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ 54 ਸਾਲ ਸੰਗਤ ਕੀਤੀ ਅਤੇ ਜੀਵਨ ਦੇ ਅਖੀਰਲੇ ਸਮੇਂ ਤੱਕ ਗੁਰੂ ਨਾਨਕ ਪਾਤਸ਼ਾਹ ਨਾਲ ਕੀਰਤਨ ਕੀਤਾ। ਭਾਈ ਮਰਦਾਨਾ ਜੀ ਦਾ ਜਨਮ ਭਾਈ ਬੱਦਰਾ ਜੀ ਦੇ ਘਰ ਮਾਤਾ ਲੱਖੋ ਜੀ ਦੀ ਕੁੱਖੋਂ ਸਨ 1459 ਨੂੰ ਹੋਇਆ। ਮਾਤਾ ਲੱਖੋ ਜੀ ਨੇ ਪਿਆਰੇ ਸੁਪੁੱਤਰ ਦਾ ਨਾਮ ਪ੍ਰੇਮ ਨਾਲ ਦਾਨਾ ਰੱਖਿਆ। ਆਪ ਜੀ ਦੇ ਪਿਤਾ ਜੀ ਜਜਮਾਨਾਂ ਦੇ ਦਰਬਾਰ ਵਿੱਚ ਗਾਉਣ ਵਜਾਉਣ ਦਾ ਕੰਮ ਕਰਦੇ ਹੁੰਦੇ ਸਨ ਤੇ ਆਪ ਜੀ ਦੇ ਮਾਤਾ ਜੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੇ ਤੇ ਇਸ ਤਰ੍ਹਾਂ ਘਰ ਦਾ ਗੁਜ਼ਾਰਾ ਹੁੰਦਾ ਸੀ। ਭਾਈ ਦਾਨੇ ਦੇ ਜਨਮ ਤੋਂ 10 ਸਾਲ ਬਾਅਦ ਉਸੇ ਰਾਏ ਭੋਏ ਦੀ ਤਲਵੰਡੀ ਵਿਖੇ ਨਿਰੰਜਨੀ ਜੋਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪਿਤਾ ਮਹਿਤਾ ਕਾਲੂ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਸਨ 1469 ਨੂੰ ਹੋਇਆ। ਇਹ ਖਬਰ ਸੁਣਦਿਆਂ ਹੀ ਭਾਈ ਬੱਦਰਾ ਜੀ ਨੇ ਸੁਪੁੱਤਰ ਦਾਨੇ ਨੂੰ ਸੋਹਣੇ ਵਸਤਰ ਪਵਾਏ ਅਤੇ ਹੱਥ ਵਿੱਚ ਆਪਣਾ ਸਾਜ਼ ਨਾਲ ਲੈ ਕੇ ਮਹਿਤਾ ਕਾਲੂ ਜੀ ਦੇ ਘਰ ਵੱਲ ਨੂੰ ਤੁਰ ਪਏ, ਜਿੱਥੇ ਸਾਰੇ ਆਲੇ ਦੁਆਲੇ ਦੇ ਪਿੰਡ ਦੇ ਲੋਕੀ ਮਹਿਤਾ ਕਾਲੂ ਜੀ ਨੂੰ ਵਧਾਈਆਂ ਦੇ ਰਹੇ ਸਨ। ਉੱਥੇ ਭਾਈ ਦਾਨਾ ਜੀ ਮਨ ਹੀ ਮਨ ਗੁਰੂ ਨਾਨਕ ਪਾਤਸ਼ਾਹ ਦੇ ਨੂਰਾਨੀ ਚਿਹਰੇ ਵੱਲ ਵੇਖ ਕੇ ਅਸਚਰਜ ਤੇ ਖੇੜੇ ਵਿੱਚ ਸਨ। ਭਾਈ ਮਰਦਾਨਾ ਜੀ, ਜਿਨ੍ਹਾਂ ਨੂੰ ਸਾਰੇ ਦਾਨਾ ਕਹਿ ਕੇ ਬੁਲਾਉਂਦੇ ਸਨ, ਗੁਰੂ ਨਾਨਕ ਸਾਹਿਬ ਜੀ ਦੀ ਬਾਲ ਅਵਸਥਾ ਵਿੱਚ ਵੀ ਉਹਨਾਂ ਦੇ ਸੰਗੀ ਰਹੇ ਤੇ ਉਹਨਾਂ ਦਾ ਮਹਿਤਾ ਕਾਲੂ ਜੀ ਦੇ ਘਰ ਆਉਣ ਜਾਣ ਲੱਗਿਆ ਰਹਿੰਦਾ ਸੀ। ਕੁਝ ਸਾਲਾਂ ਬਾਅਦ ਜਦੋਂ ਭਾਈ ਮਰਦਾਨਾ ਜੀ 15 ਸਾਲ ਦੇ ਹੋਏ ਤਾਂ ਉਦੋਂ ਉਹਨਾਂ ਦਾ ਵਿਆਹ ਬੀਬੀ ਰੱਖੀ ਨਾਲ ਹੋਇਆ, ਜਿਸ ਤੋਂ ਬਾਅਦ ਆਪ ਜੀ ਦੇ ਘਰ 2 ਪੁੱਤਰਾਂ ਨੇ ਜਨਮ ਲਿਆ। ਇੱਕ ਦਾ ਨਾਮ ਸੀ ਸਜਾਦਾ ਤੇ ਇੱਕ ਰਜ਼ਾਦਾ ਤੇ ਇੱਕ ਬੇਟੀ ਵੀ ਹੋਈ ਜਿਸ ਦਾ ਨਾਮ ਬੀਬੀ ਕਾਕੋ ਰੱਖਿਆ ਗਿਆ। ਅਗਲੇ ਕਈ ਸਾਲਾਂ ਤੱਕ ਭਾਈ ਮਰਦਾਨਾ ਜੀ ਆਪਣੇ ਪਿਤਾ ਜੀ ਨਾਲ ਜਜਮਾਨਾਂ ਦੇ ਘਰ ਵਿਖੇ ਗਾਉਣ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸਨ। ਇੱਕ ਵਾਰ ਇੱਕ ਦਰਖਤ ਹੇਠਾਂ ਬੈਠ ਭਾਈ ਮਰਦਾਨਾ ਜੀ ਪ੍ਰੇਮ ਨਾਲ ਬੜੀ ਸੁਰੀਲੀ ਆਵਾਜ਼ ਵਿੱਚ ਰਬਾਬ ਨਾਲ ਗਾ ਰਹੇ ਸਨ ਅਤੇ ਕੁਝ ਦੂਰ ਗੁਰੂ ਨਾਨਕ ਪਾਤਸ਼ਾਹ ਜੀ ਇਕਾਂਤ ਵਿੱਚ ਬੈਠੇ ਹੋਏ ਸਨ। ਜਦੋਂ ਉਹਨਾਂ ਦੇ ਕੰਨੀ ਭਾਈ ਮਰਦਾਨਾ ਜੀ ਦੀ ਮਿੱਠੀ ਗਾਉਣ ਦੀ ਆਵਾਜ਼ ਪਈ, ਇੱਕੋ ਦਮ ਗੁਰੂ ਸਾਹਿਬ ਜੀ ਉਸ ਧੁਨੀ ਦੇ ਨਜ਼ਦੀਕ ਜਾਂਦੇ ਹਨ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਵੇਖਿਆ ਤੇ ਰੁਕ ਗਏ। ਗੁਰੂ ਸਾਹਿਬ ਜੀ ਨੇ ਬੜੀ ਪ੍ਰੇਮ ਭਰੀ ਨਜ਼ਰਾਂ ਨਾਲ ਵੇਖਿਆ ਤੇ ਆਖਿਆ, ਭਾਈ ਮਰਦਾਨਾ ਜੀ, ਤੁਹਾਨੂੰ ਗਾਉਣ ਦੀ ਸੋਝੀ ਹੈ, ਇਸ ਰੱਬੀ ਗੁਣ ਦੀ ਸੁਚੱਜੀ ਵਰਤੋਂ ਕਰੋ। ਰਾਗ ਵਿੱਚ ਉਸ ਅਕਾਲ ਪੁਰਖ ਦੀ ਸਿਫਤੋ ਸਲਾਹ ਨੂੰ ਸ਼ਬਦ ਰੂਪ ਵਿੱਚ ਰਲਾ ਕੇ ਗਾਓ ਤਾਂ ਤੁਹਾਡਾ ਦੀਨ ਦੁਨੀ ਦੋਏ ਥਾਈਂ ਭਲਾ ਹੋਏ। ਅੱਗੋਂ ਭਾਈ ਮਰਦਾਨਾ ਸਾਹਿਬ ਜੀ ਘਬਰਾ ਗਏ ਤੇ ਇੱਕੋ ਦਮ ਕਿਹਾ, ਮਹਾਰਾਜ, ਅਸੀਂ ਗਾਉਂਦੇ ਜ਼ਰੂਰ ਹਾਂ ਪਰ ਢਿੱਡ ਦੀ ਖਾਤਰ। ਆਪ ਜੀ ਨਾਲ ਚਲਾ ਗਿਆ ਤੇ ਬੱਚੇ ਭੁੱਖੇ ਮਰ ਜਾਣਗੇ, ਘਰ ਰੋਟੀ ਕਿਵੇਂ ਚੱਲੇਗੀ? ਮਹਾਰਾਜ ਅੱਗੋਂ ਹੱਸ ਕੇ ਕਹਿੰਦੇ ਨੇ, ਵੇ ਮਰਦਾਨਿਆ, ਕਿਹੜੀਆਂ ਭੋਲੀਆਂ ਗੱਲਾਂ ਕਰਦਾ ਹੈ? ਜਿੰਨੇ ਢਿੱਡ ਦਿੱਤਾ ਹੈ ਉਹ ਰੋਟੀ ਵੀ ਜ਼ਰੂਰ ਦੇਵੇਗਾ। ਅਜੇ ਤੱਕ ਤੁਸੀਂ ਗਾਇਆ ਹੈ ਸਿਰਫ ਜਜਮਾਨਾਂ ਲਈ, ਲੋਕਾਂ ਲਈ। ਹੁਣ ਤੋਂ ਤੁਸੀਂ ਉਸ ਰੱਬ ਲਈ, ਉਸ ਨਿਰੰਕਾਰ ਅਕਾਲ ਪੁਰਖ ਲਈ ਗਾ ਕੇ ਦੇਖੋ। ਜੀਵਨ ਦੀ ਸਾਰੀਆਂ ਤ੍ਰਿਸ਼ਨਾਵਾਂ ਮਿਟ ਜਾਣਗੀਆਂ,
ਲੇਕਿਨ ਤੋਟ ਕਿਸੇ ਚੀਜ਼ ਦੀ ਨਹੀਂ ਆਵੇਗੀ। ਅਸਲ ਵਿੱਚ ਹਲੇ ਵੀ ਭਾਈ ਮਰਦਾਨਾ ਜੀ ਨੂੰ ਆਪਣੇ ਪਰਿਵਾਰ ਦੀ ਫਿਕਰ ਸੀ, ਪਰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰੇਮ ਭਾਈ ਦਾਨੇ ਨੂੰ ਪਰਮਾਰਥ ਦੇ ਰਾਹ ਤੇ ਲੈ ਤੁਰਿਆ। ਇਸ ਤੋਂ ਬਾਅਦ ਭਾਈ ਮਰਦਾਨਾ ਜੀ ਨੂੰ ਜਦੋਂ ਸਮਾਂ ਲੱਗਣਾ, ਗੁਰੂ ਨਾਨਕ ਪਾਤਸ਼ਾਹ ਨਾਲ ਬੈਠ ਕੇ ਉਹਨਾਂ ਰਬਾਬ ਵਜਾਣਾ ਤੇ ਘੰਟਿਆਂ ਬੱਧੀ ਕੀਰਤਨ ਕਰਨਾ। ਅਕਸਰ ਭਾਈ ਮਰਦਾਨਾ ਜੀ ਦੇ ਮਾਤਾ ਜੀ, ਮਾਤਾ ਲੱਖੋ ਜੀ, ਇਹਨਾਂ ਨੂੰ ਮਰਜਾਣਾ ਕਹਿ ਕੇ ਵੀ ਬੁਲਾਉਂਦੇ ਹੁੰਦੇ ਸਨ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਉਹਨਾਂ ਨੂੰ ਮਰਜਾਣਾ ਕਹਿ ਕੇ ਬੁਲਾਉਂਦੇ ਹੋਏ ਸੁਣਿਆ ਤਾਂ ਉਹਨਾਂ ਮਾਤਾ ਲੱਖੋ ਜੀ ਨੂੰ ਕਿਹਾ ਕਿ ਤੁਸੀਂ ਮਰਜਾਣਾ ਨਾ ਆਖਿਆ ਕਰੋ, ਇਹ ਤਾਂ ਮਰਦਾਨਾ ਹੈ, ਇਹ ਨਹੀਂ ਕਦੇ ਵੀ ਮਰਦਾ, ਤੁਸੀਂ ਮਰਦਾਨਾ ਕਹਿ ਕੇ ਬੁਲਾਇਆ ਕਰੋ। ਕੁਝ ਸਮੇਂ ਬਾਅਦ ਗੁਰੂ ਨਾਨਕ ਪਾਤਸ਼ਾਹ ਭੈਣ ਨਾਨਕੀ ਦੇ ਬੁਲਾਵੇ ਤੇ ਸੁਲਤਾਨਪੁਰ ਨੂੰ ਰਵਾਨਾ ਹੋ ਜਾਂਦੇ ਹਨ। ਉੱਥੇ ਜਾ ਕੇ ਦੀਨ ਦੁਨੀ ਦੇ ਪਾਤਸ਼ਾਹ ਨੇ ਮੋਦੀਖਾਨੇ ਵਿੱਚ ਨੌਕਰੀ ਦੌਰਾਨ ਕਿੰਨੇ ਹੀ ਗਰੀਬਾਂ, ਭੁੱਖਿਆਂ ਅਤੇ ਲੋੜਵੰਦਾਂ ਨੂੰ ਅੰਨ ਨਾਲ ਭਰਪੂਰ ਕਰ ਦਿੱਤਾ ਤੇ ਜਦੋਂ ਮੋਦੀਖਾਨੇ ਦੇ ਮੁਲਾਜ਼ਮਾਂ ਵੱਲੋਂ ਜਾਂਚ ਹੋਈ ਤਾਂ ਖਜ਼ਾਨੇ ਵਿੱਚ ਅੰਨ ਦੀ ਕੋਈ ਤੋਟ ਨਾ ਮਿਲੀ। ਉਸ ਵੇਲੇ ਸੁਲਤਾਨਪੁਰ ਦੇ ਲੋਕਾਂ ਨੇ ਮੁਲਾਜ਼ਮਾਂ ਨੂੰ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਅਨਾਜ ਤੋਲਦੇ ਹੋਏ 13 ਦੀ ਗਿਣਤੀ ਤੋਂ ਅੱਗੇ ਹੀ ਨਹੀਂ ਸੀ ਵੱਧਦੇ ਤੇ ਨਿਰੰਤਰ 13 ਦਾ ਜਾਪ ਕਰਦੇ ਰਹਿੰਦੇ ਸਨ। ਇੱਥੇ ਸੁਲਤਾਨਪੁਰ ਵਿਖੇ ਹੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਕੁੜਮਾਈ ਦੀ ਰਸਮ ਚੱਲ ਰਹੀ ਸੀ, ਉਦੋਂ ਭਾਈ ਮਰਦਾਨਾ ਜੀ ਵੀ ਆਉਂਦੇ ਹਨ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਨੇ, ਬਾਬਾ ਜੀ ਅੱਜ ਤੁਹਾਡੀ ਕੁੜਮਾਈ ਹੈ, ਮੈਂ ਤੁਹਾਡਾ ਇੰਨਾ ਅਜ਼ੀਜ਼ ਹਾਂ, ਮੈਨੂੰ ਕੀ ਦਓਗੇ? ਗੁਰੂ ਨਾਨਕ ਪਾਤਸ਼ਾਹ ਜੀ ਹੱਸ ਪਏ। ਪਤਾ ਸੀ ਇਸ ਵਿੱਚ ਪਿਆਰ ਲੁਕਿਆ ਹੋਇਆ ਹੈ। ਕਹਿੰਦੇ ਨੇ, ਮਰਦਾਨਿਆਂ, 2 ਚੀਜ਼ਾਂ ਨੇ, ਇੱਕ ਸੰਸਾਰ ਦਾ ਦ੍ਰਿਸ਼ਟਮਾਨ ਪਦਾਰਥ ਹੈ, ਪੈਸਾ, ਕੱਪੜਾ, ਦੌਲਤ, ਤੇ ਦੂਜੇ ਪਾਸੇ ਪਰਮੇਸ਼ਵਰ ਦੀ ਬੰਦਗੀ ਹੈ ਜਿਹੜੀ ਇਸ ਜੀਵਨ ਖਤਮ ਹੋਣ ਤੋਂ ਬਾਅਦ ਵੀ ਸਦਾ ਨਾਲ ਰਹਿੰਦੀ ਹੈ। ਦੱਸੋ ਤੁਸੀਂ ਕਿਹੜੀ ਵਸਤ ਭਾਲਦੇ ਹੋ? ਭਾਈ ਮਰਦਾਨਾ ਜੀ ਅੱਗੋਂ ਆਖਦੇ ਹਨ, ਮਾਲਕ ਜੀ ਅੱਜ ਤਰੁੱਠੇ ਹੋ, ਬਖਸ਼ਿਸ਼ ਕਰੋ, ਮੈਨੂੰ ਨਿਰੋਲ ਕੀਰਤਨ ਕਰਨ ਦੀ ਦਾਤ ਬਖਸ਼ੋ। ਮੈਂ ਅੱਜ ਤੋਂ ਬਾਅਦ ਇਹਨਾਂ ਸਾਜ਼ਾਂ ਨਾਲ ਕੀਰਤਨ ਤੋਂ ਇਲਾਵਾ ਕੁਝ ਨਾ ਗਾਵਾਂ। ਗੁਰੂ ਸਾਹਿਬ ਅੱਗੋਂ ਕਹਿੰਦੇ, ਮਰਦਾਨਿਆਂ, ਤੈਂ ਭਲੀ ਵਸਤ ਮੰਗੀ। ਗੁਰੂ ਨਾਨਕ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਏ ਤੇ ਭਾਈ ਮਰਦਾਨੇ ਤੇ ਬਖਸ਼ਿਸ਼ ਕਰ ਦਿੱਤੀ ਤੇ ਇਲਾਹੀ ਕੀਰਤਨ ਦੀ ਦਾਤ ਨਾਲ ਨਿਵਾਜਿਆ ਤੇ ਆਪਣੇ ਨਾਲ ਰਲਾ ਲਿਆ। ਗੁਰੂ ਸਾਹਿਬ ਜੀ ਨੇ ਉਸ ਦਿਨ ਆਪਣਾ ਚੋਲਾ ਲਾ ਕੇ ਦੂਜਾ ਪਾ ਲਿਆ ਤੇ ਆਪਣਾ ਕੀਮਤੀ ਕੁੜਮਾਈ ਵਾਲਾ ਚੋਲਾ ਭਾਈ ਮਰਦਾਨਾ ਜੀ ਨੂੰ ਦੇ ਦਿੱਤਾ ਤੇ ਨਾਲ ਹੀ ਬਚਨ ਕੀਤੇ, ਅੱਜ ਤੁਹਾਨੂੰ ਆਪਣਾ ਇਹ ਵਸਤਰ ਦੇ ਰਹੇ ਹਾਂ, ਅੱਜ ਤੋਂ ਤੁਸੀਂ ਅਕਾਲ ਪੁਰਖ ਤੋਂ ਛੁੱਟ ਹੋਰ ਕਿਸੇ ਅੱਗੇ ਹੱਥ ਨਹੀਂ ਅੱਡਣੇ। ਫੇਰ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਕੋਲ ਸੁਲਤਾਨਪੁਰ ਵਿੱਚ ਹੀ ਕਾਫੀ ਲੰਮਾ ਸਮਾਂ ਰਹੇ। ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਨਾਲ 8 ਪਹਿਰ ਕੀਰਤਨ ਭਗਤੀ ਵਿੱਚ ਲੀਨ ਰਹਿੰਦੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਈ ਘੰਟੇ ਲਗਾਤਾਰ ਕੀਰਤਨ ਕਰਨਾ ਤੇ ਭਾਈ ਮਰਦਾਨਾ ਨੇ ਨਾਲ ਰਬਾਬ ਵਜਾਣੀ। ਕਈ ਵਾਰ ਐਸਾ ਵੀ ਹੋਣਾ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਹੀ ਸਮਾਧੀ ਲਾ ਲੈਣੀ, ਪਰ ਫੇਰ ਵੀ ਭਾਈ ਮਰਦਾਨਾ ਜੀ
ਗੁਰੂ ਸਾਹਿਬ ਦੇ ਕੋਲ ਹੀ ਇਤਮਿਨਾਨ ਨਾਲ ਬੈਠੇ ਰਹਿੰਦੇ। ਕੁਝ ਸਾਲਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨਾਲ ਸੁਲਤਾਨਪੁਰ ਤੋਂ ਹੀ ਆਪਣੀ ਪ੍ਰਚਾਰ ਫੇਰੀਆਂ ਆਰੰਭ ਕੀਤੀਆਂ, ਜਿਨ੍ਹਾਂ ਨੂੰ ਅਸੀਂ ਗੁਰੂ ਸਾਹਿਬ ਦੀ ਉਦਾਸੀਆਂ ਵੀ ਆਖਦੇ ਹਾਂ। ਇਹਨਾਂ 'ਚੋਂ ਪਹਿਲੀ ਉਦਾਸੀ ਜੋ ਕਿ ਸੱਚੇ ਪਾਤਸ਼ਾਹ ਨੇ ਆਰੰਭੀ, ਉਹ ਪੂਰਬ ਦਿਸ਼ਾ ਵੱਲ ਨੂੰ ਸੀ। ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸਿੱਖ ਇਤਿਹਾਸ ਇੱਕ ਨਵੇਂ ਤੇ ਇੰਟਰਸਟਿੰਗ ਰੂਪ ਵਿੱਚ। ਸਾਡੀ ਇਸ ਸੇਵਾ ਨੂੰ ਸਪੋਰਟ ਕਰਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ। ਜੇ ਤੁਹਾਨੂੰ ਸਾਡੀ ਵੀਡੀਓਜ਼ ਅੱਛੀ ਲੱਗਦੀ ਹੈ ਤੇ ਇਹਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਕਰੋ।